Hello everyone, in this video we will start with the new chapter number 2 of class 10th. Chapter name is polynomials. ਇਹਦੇ ਵਿੱਚ ਆਪਾਂ basically ਪੜਾਂਗੇ what are the polynomials, how we can solve them and we will learn about more about them. ਠੀਕ ਹੈ, ਉਹਨਾਂ ਬਾਰੇ ਹੋਰ ਵੀ ਆਪਾਂ ਬਹੁਤ ਕੁਝ ਜਾਣਾਂਗੇ ਚੈਪਟਰ ਦੇ ਵਿੱਚ। ਚਲੋ ਪਹਿਲਾਂ ਸਟਾਰਟ ਕਰਦੇ ਹਾਂ ਸਟਾਰਟਿੰਗ ਦੇ ਵਿੱਚੋਂ ਹੀ। ਸਟਾਰਟਿੰਗ ਦੇ ਵਿੱਚ ਆਪਾਂ ਨੂੰ ਕੀ ਕਿਹਾ, ਇੰਟਰੋਡਕਸ਼ਨ ਦਾ ਡਿਗਰੀ ਆਫ ਅ ਪੋਲੀਨੋਮੀਅਲ। ਆਪਾਂ 9th ਕਲਾਸ ਦੇ ਵਿੱਚ ਵੀ ਪੜ੍ਹ ਕੇ ਆਏ ਹਾਂ ਕਿ ਆਪਾਂ ਡਿਗਰੀ ਤੋਂ ਪਹਿਚਾਨ ਸਕਦੇ ਹਾਂ ਕਿ ਉਹਦੀ ਡਿਗਰੀ ਕੀ ਹੈ। ਪੋਲੀਨੋਮੀਅਲ ਲੀਨੀਅਰ ਪੋਲੀਨੋਮੀਅਲ ਹੈ, ਕੁਆਡਰੈਟਿਕ ਪੋਲੀਨੋਮੀਅਲ ਹੈ ਕਿ ਕਿਊਬਿਕਲ ਪੋਲੀਨੋਮੀਅਲ ਹੈ। ਮਤਲਬ ਲੀਨੀਅਰ ਪੋਲੀਨੋਮੀਅਲ ਹੁੰਦੀ ਸੀ ਜਿਹੜੀ x ਦੀ ਪਾਵਰ 1 ਤੱਕ ਹੀ ਹੁੰਦਾ ਸੀ, ਜਿੱਦਾਂ x 4x + 2। ਠੀਕ ਹੈ, ਨਾਰਮਲ ਐਗਜ਼ਾਮਪਲ ਹੈ, ਇਹਦੇ ਵਿੱਚ x ਦੀ ਪਾਵਰ ਕੀ ਹੈ 1, ਦੈਟ ਇਜ਼ ਯੋਰ ਲੀਨੀਅਰ ਪੋਲੀਨੋਮੀਅਲ। ਅਗਰ ਤੁਹਾਡੇ ਤੋਂ ਦਿੱਤੀ ਹੈ 2x, ਜਿੱਦਾਂ ਦੇਖੋ ਤੁਹਾਨੂੰ ਐਗਜ਼ਾਮਪਲ ਦਿੱਤੀਆਂ ਹੋਈਆਂ। ਅਗਰ ਐਗਜ਼ਾਮਪਲ ਦਿੱਤੀ ਹੋਈ 2x² 2y² - 3y + 4, ਇਹ ਤੁਹਾਡੇ ਕੋਲ ਕੁਆਡਰੈਟਿਕ ਦੀ ਐਗਜ਼ਾਮਪਲ ਆ ਗਈ ਹੈ, ਕਿਉਂਕਿ ਇਹਦੇ ਵਿੱਚ x ਦੀ ਪਾਵਰ ਕੀ ਹੈ ਜਾਂ ਵੇਰੀਏਬਲ ਦੀ ਪਾਵਰ ਕੀ ਚਲੇ ਗਈ ਹੈ 2 ਤੱਕ ਚਲੇ ਗਈ ਹੈ। ਇੱਦਾਂ ਹੀ ਆਪਣੇ ਕੋਲ ਅਗਰ ਵੇਰੀਏਬਲ ਦੀ ਪਾਵਰ 3 ਤੱਕ ਚਲੇ ਜਾਵੇ 5x³ - 4x² + x -√2, ਇਹਦੇ ਵਿੱਚ ਦੇਖੋ x ਦੀ ਪਾਵਰ ਕਿਊਬ ਤੱਕ ਚਲੇਗੀ, ਇਸ ਕਰਕੇ ਕਿਊਬਿਕ ਪੋਲੀਨੋਮੀਅਲ ਹੋ ਚੁੱਕੀ ਹੈ ਆਪਣੇ ਤੋਂ। ਠੀਕ ਹੈ, ਇੱਦਾਂ ਹੀ ਆਪਾਂ ਅੱਗੇ ਪੜ੍ਹਦੇ ਇਹਨਾਂ ਬਾਰੇ। ਲੀਨੀਅਰ ਕੁਆਡਰੈਟਿਕ ਪੋਲੀਨੋਮੀਅਲ ਕਿਊਬਿਕ ਬਾਰੇ ਆਪਾਂ ਨੂੰ ਪਤਾ ਸੀ ਨਾ। ਠੀਕ ਹੈ, ਲੈਟਸ ਸਟਾਰਟ ਵਿਦ ਦੀ ਕਿ ਇਹਨਾਂ ਦੀ ਗ੍ਰਾਫਿਕਲ ਰਿਪਰੈਜ਼ੈਂਟੇਸ਼ਨ ਅਗਰ ਆਪਾਂ ਕਰੀਏ ਤੇ ਉੱਥੋਂ ਆਪਾਂ ਨੂੰ ਕੀ ਐਨਾਲਾਈਸਿਸ ਹੁੰਦਾ ਆ। ਠੀਕ ਹੈ, ਕੀ ਐਨਾਲਿਸਿਸ ਆਪਾਂ ਨੂੰ ਮਿਲਦਾ ਆ ਅਗਰ ਆਪਾਂ ਗ੍ਰਾਫਿਕਲ ਰਿਪਰੈਜ਼ੈਂਟੇਸ਼ਨ ਕਰੀਏ। ਫੋਰ ਐਗਜ਼ਾਮਪਲ ਆਪਾਂ ਨੂੰ ਕੋਈ ਐਗਜ਼ਾਮਪਲ ਦੇ ਦਿੱਤੀ। ਠੀਕ ਹੈ, ਐਗਜ਼ਾਮਪਲ ਹੈ ਆਪਣੇ ਤੋਂ, ਜਿੱਦਾਂ ਆਪਣੀ ਕੁਐਸਚਨ ਦਿੱਤੀ ਹੈ y = x², y = x² - 3x - 4। ਇਹ ਆਪਾਂ ਨੂੰ ਇਕੁਏਸ਼ਨ ਦਿੱਤੀ ਗਈ ਹੈ, ਆਪਾਂ ਨੂੰ ਇੱਕ ਕੁਆਡਰੈਟਿਕ ਪੋਲੀਨੋਮੀਅਲ ਦੇ ਦਿੱਤੀ ਗਈ ਹੈ y = x² - 3x + -4। ਠੀਕ ਹੈ, ਇਹਦੇ ਵਿੱਚ ਤੁਸੀਂ ਅੱਗੇ ਕੀ ਦੇਖੋਗੇ ਕਿ ਆਪਾਂ ਇਹਦੇ ਵਿੱਚ ਕੀ ਕੀਤਾ ਕਿ ਆਪਾਂ ਇਕੁਏਸ਼ਨ ਲਿਖੀ ਇੱਥੇ। ਠੀਕ ਹੈ, ਆਪਾਂ x ਦੀਆਂ ਵੈਲਿਊਜ਼ ਨੂੰ ਪੁੱਟ ਕੀਤਾ, ਪਹਿਲਾਂ -2 ਪੁੱਟ ਕੀਤਾ, ਫਿਰ -1, ਫਿਰ 0 1 2 3 4 5। ਠੀਕ ਹੈ, ਬਾਅਦ ਵਿੱਚ ਇੱਦਾਂ ਹੀ ਆਪਾਂ ਫਿਰ y ਦੀ ਵੈਲਿਊ ਕੱਢ ਲਈ ਇਹਦੇ ਵਿੱਚੋਂ ਕਿ x ਨੂੰ ਜਦੋਂ ਆਪਾਂ -2 ਪੁੱਟ ਕੀਤਾ y ਦੀ ਵੈਲਿਊ ਕੀ ਆਈ, -1 ਪੁੱਟ ਕੀਤਾ ਫਿਰ ਕੀ ਵੈਲਿਊ ਆਈ y ਦੀ, ਇੱਦਾਂ ਹੀ 0 ਪੁੱਟ ਕੀਤਾ ਫਿਰ ਕੀ ਵੈਲਿਊ ਆਈ, ਇੱਦਾਂ ਹੀ ਸਾਰੀਆਂ ਵੈਲਿਊਜ਼ ਆਪਾਂ ਫਾਈਂਡ ਆਊਟ ਕਰ ਲਈਆਂ। ਫਿਰ ਆਪਾਂ ਕੀ ਕੀਤਾ, ਗ੍ਰਾਫ ਲਿਆ। ਸਿੰਪਲ ਆ ਤੁਹਾਡੇ ਸਾਹਮਣੇ ਜਿਹੜਾ ਗ੍ਰਾਫ ਬਣਿਆ, ਗ੍ਰਾਫ ਲਿਆ। ਗ੍ਰਾਫ ਦੇ ਉੱਪਰ ਆਪਾਂ ਇਹ ਜਿੰਨੇ ਵੀ ਪੁਆਇੰਟ ਸੀ ਨਾ, ਜਿੱਦਾਂ -2 6 ਇੱਥੇ ਆਪਾਂ ਕੋਆਰਡੀਨੇਟ ਕਰ ਲਿਆ, -1 0 -1 0 ਕੋਆਰਡੀਨੇਟ ਕਰ ਲਿਆ, 0 -4 0 -4 1 -6 1 -6 2 -6, ਇੱਦਾਂ ਹੀ ਸਾਰੇ ਪੁਆਇੰਟਸ ਨੂੰ ਆਪਾਂ ਕੋਆਰਡੀਨੇਟ ਕਰ ਲਿਆ। ਬਾਅਦ ਵਿੱਚ ਇਹ ਪੁਆਇੰਟਸ ਨੂੰ ਆਪਾਂ ਲਾਈਨ ਦੇ ਨਾਲ ਜੁਆਇਨ ਕਰ ਦਿੱਤਾ ਤੇ ਆਪਾਂ ਤੋਂ ਇੱਦਾਂ ਦੀ ਕੋਈ ਇਕੁਏਸ਼ਨ ਬਣ ਗਈ ਜਾਂ ਇੱਦਾਂ ਦੀ ਕੋਈ ਫਿਗਰ ਬਣ ਗਈ ਆਪਾਂ ਤੋਂ। ਠੀਕ ਹੈ, ਸਿੰਪਲ ਆ ਜਿਹੜੀ ਸਾਡੇ ਕੋਲ ਸਾਹਮਣੇ ਬਣੀ ਹੋਈ ਹੈ। ਇਹ ਜਿਹੜੀ ਆਪਣੇ ਤੋਂ ਫਿਗਰ ਸਾਹਮਣੇ ਬਣੀ ਹੋਈ ਹੈ ਇਹਨੂੰ ਆਪਾਂ ਪੈਰਾਬੋਲਾ ਕਹੀਦਾ। ਦੇਖੋ ਲਿਖਿਆ ਹੋਇਆ ਉਹਨਾਂ ਨੇ। ਠੀਕ ਹੈ, ਪੈਰਾਬੋਲਾ ਇਹਨੂੰ ਕਹੀਦਾ ਆਪਾਂ। ਠੀਕ ਹੈ, ਹੁਣ ਇਹਦੇ ਵਿੱਚ ਆਪਾਂ ਕੀ ਚੀਜ਼ ਮੇਨ ਨੋਟਿਸ ਕੀਤੀ ਕਿ ਆਪਾਂ ਜਦੋਂ ਅਗਰ ਆਪਾਂ ਇਹਦੇ ਸਾਰੇ ਆਪਣੇ ਤੋਂ ਆ ਗਏ ਨਾਰਮਲ ਸੋਲਿਊਸ਼ਨਸ, -2 ਪੁੱਟ ਕੀਤਾ 6 ਆ ਗਿਆ, -1 ਪੁੱਟ ਕੀਤਾ 0 ਆ ਗਿਆ, 0 ਪੁੱਟ ਕੀਤਾ -4 ਆ ਗਿਆ, 1 ਪੁੱਟ ਕੀਤਾ -6 ਆ ਗਿਆ, 2 ਪੁੱਟ ਕੀਤਾ -6 ਆ ਗਿਆ, 3 ਕੀਤਾ ਤੇ -4 ਆ ਗਿਆ। ਇੱਦਾਂ ਹੀ ਜਿੰਨੀਆਂ ਵੀ ਵੈਲਿਊਜ਼ ਆਪਾਂ ਫਾਈਂਡ ਆਊਟ ਕੀਤੀਆਂ ਇਹ ਸਾਰੇ ਆ ਗਏ ਉਸ ਇਕੁਏਸ਼ਨ ਦਾ ਸੋਲਿਊਸ਼ਨ। ਬਟ ਆਪਾਂ ਜ਼ੀਰੋਜ਼ ਆਫ ਅ ਸੋਲਿਊਸ਼ਨ, ਅਗਰ ਆਪਾਂ ਜ਼ੀਰੋਜ਼ ਆਫ ਦਾ ਸੋਲਿਊਸ਼ਨ ਕੀ ਹੁੰਦਾ ਕਿ x ਦੀ ਵੈਲਿਊ ਉਹ ਪੁੱਟ ਕੀਤੀ ਜਦੋਂ ਆਪਣੇ ਤੋਂ y 0 ਹੋ ਗਿਆ। x ਦੀ ਵੈਲਿਊ ਉਹ ਪੁੱਟ ਕੀਤੀ ਜਿੱਦਾਂ -1 ਪੁੱਟ ਕੀਤਾ ਤੇ y ਕੀ ਹੋ ਗਿਆ 0। x ਦੀ ਵੈਲਿਊ ਅਗਰ ਆਪਾਂ 4 ਪੁੱਟ ਕੀਤੀ y ਦੀ ਵੈਲਿਊ ਕੀ ਹੋ ਗਈ 0। ਇਹ ਹੈਗੇ ਜ਼ੀਰੋ ਆਫ ਅ ਪੋਲੀਨੋਮੀਅਲ। ਇਹ ਜ਼ੀਰੋ ਆਫ ਅ ਪੋਲੀਨੋਮੀਅਲ ਕਿੱਥੇ ਲਾਈ ਕਰਦੇ ਪਏ, ਇਹ ਆਪਣੇ x ਐਕਸਿਸ ਦੇ ਉੱਪਰ ਹੀ ਲਾਈ ਕਰਦੇ ਪਏ ਆ। ਧਿਆਨ ਨਾਲ ਦੇਖੋ ਤੁਸੀਂ, ਹੁਣੇ ਮੈਂ ਕੀ ਕਿਹਾ ਸੀ, x ਨੂੰ ਜਦੋਂ ਆਪਾਂ -1 ਪੁੱਟ ਕੀਤਾ ਤੇ y ਦੀ ਵੈਲਿਊ ਕੀ ਹੋ ਗਈ ਸੀ 0। x ਨੂੰ ਆਪਾਂ ਕੀ ਕੀਤਾ ਪੁੱਟ ਇੱਥੇ -1 ਤੇ 0 ਆ ਦੇਖ ਲਓ ਤੁਹਾਡੇ ਕੋਲ ਇੱਥੇ ਲਾਈ ਕਰਦਾ ਪਿਆ, x ਐਕਸਿਸ ਦੇ ਉੱਪਰ ਹੀ ਲਾਈ ਕਰਦਾ ਪਿਆ। ਇੱਦਾਂ ਹੀ ਦੂਸਰਾ ਦੇਖਦੇ, x ਨੂੰ ਜਦੋਂ ਆਪਾਂ 4 ਪੁੱਟ ਕੀਤਾ y ਦੀ ਵੈਲਿਊ ਕੀ ਹੋ ਗਈ ਸੀ 0। ਇਹ ਕਿੱਥੇ ਲਾਈ ਕਰਦਾ ਪਿਆ, x ਐਕਸਿਸ ਤੇ ਹੀ ਲਾਈ ਕਰਦਾ ਪਿਆ। ਮਤਲਬ ਮੇਰੇ ਕਹਿਣ ਦਾ ਕਿ x ਐਕਸਿਸ ਤੇ ਜਿਹੜਾ ਪੁਆਇੰਟ ਤੁਹਾਡੇ ਕੋਲ ਉੱਪਰੋਂ ਉਹਦੇ ਜਾਂਦਾ ਜਾਂ ਉੱਪਰ ਉਹਦੇ ਲਾਈ ਕਰਦਾ ਪਿਆ, ਉੱਪਰ ਉਹਦੇ ਜਾਂਦਾ ਨਹੀਂ ਕਹੂਗਾ ਆਪਾਂ, ਜਿਹੜਾ ਉੱਪਰ ਉਹਦੇ ਲਾਈ ਕਰਦਾ ਪਿਆ ਨਾ, ਅਗਰ ਆਪਣੇ ਫਿਗਰ ਬਣੀ ਹੋਈ ਹੈ ਜਿਹੜੀ ਉਹਦੀ ਫਿਗਰ ਉੱਥੇ ਟੱਚ ਕਰਕੇ ਜਾਂਦੀ ਪਈ, ਜਿਹੜਾ ਉਹ ਪੁਆਇੰਟ ਹੈਗਾ ਜਿੱਥੋਂ ਟੱਚ ਕਰਦਾ ਪਿਆ ਉਹ ਤੁਹਾਡੇ ਤੋਂ ਜ਼ੀਰੋ ਆਫ ਅ ਪੋਲੀਨੋਮੀਅਲ ਹੈ। ਠੀਕ ਹੈ, ਇਹ ਕੁਐਸਚਨ ਕਿੱਦਾਂ ਆਉਣਗੇ, ਤੁਹਾਨੂੰ ਇੱਕ ਫਿਗਰ ਦੇ ਦਿੱਤੀ ਜਾਊਗੀ, ਜਿੱਦਾਂ ਦੇਖੋ ਨਾਰਮਲ ਫਿਗਰ ਦੇ ਦਿੱਤੀ, ਉੱਤੇ ਮੈਂਸ਼ਨ ਕਰ ਦਿੱਤਾ, ਮੈਂਸ਼ਨ ਕੁਛ ਨਹੀਂ ਕੀਤਾ, ਸਿੰਪਲ ਇੱਕ ਫਿਗਰ ਬਣਾ ਦਿੱਤੀ। ਠੀਕ ਹੈ, ਕੋਈ ਇੱਥੇ -2 -6 -1 0 ਕੁਛ ਨਹੀਂ, ਫਿਗਰ ਆਰਡਰ ਮੈਂਸ਼ਨ ਕੀਤਾ, ਤੁਹਾਨੂੰ ਕਹਿ ਦੇਣਾ ਇਹਦੇ ਜ਼ੀਰੋ ਆਫ ਅ ਪੋਲੀਨੋਮੀਅਲ ਫਾਈਂਡ ਆਊਟ ਕਰੋ, ਇਹਦੇ ਜ਼ੀਰੋ ਆਫ ਅ ਪੋਲੀਨੋਮੀਅਲ ਕਿੰਨੇ ਹੋਣਗੇ। ਤੁਸੀਂ ਦੇਖ ਕੇ ਉੱਥੋਂ ਪਤਾ ਲਗਾ ਸਕਦੇ ਇਹਦੇ ਜ਼ੀਰੋ ਆਫ ਅ ਪੋਲੀਨੋਮੀਅਲ ਕਿੰਨੇ ਹੈ। ਇੱਥੇ ਕਿੰਨੇ ਇਹਦੇ ਵਿੱਚ 1 ਤੇ 2, ਕਿਉਂਕਿ 2 ਇਹ ਜਿਹੜੀ ਫਿਗਰ ਹੈ ਇਹ x ਐਕਸਿਸ ਨੂੰ ਕਿੰਨੀ ਵਾਰੀ ਟੱਚ ਕਰਦੀ ਪਈ, 2 ਵਾਰੀ ਕਰਦੀ ਪਈ, ਇੱਕ -1 ਤੇ ਇੱਕ 4 ਦੇ ਉੱਪਰ। ਇੱਦਾਂ ਹੀ ਦੇਖੋ ਅੱਗੇ ਆਪਾਂ ਕਨਕਲੂਜਨ ਕਰਦੇ ਹਾਂ ਇਸ ਚੀਜ਼ ਦਾ। ਹੇਅਰ ਦਾ ਗ੍ਰਾਫ ਕਟਸ ਦਾ x ਐਕਸਿਸ ਇਨ 2 ਡਿਸਟਿੰਕਟ ਪੁਆਇੰਟਸ। ਠੀਕ ਹੈ, ਅਗਰ ਤੁਹਾਡੇ ਤੋਂ ਗ੍ਰਾਫ ਹੈ, ਤੁਹਾਡੇ ਤੋਂ ਸਿੰਪਲ ਕੋਈ ਗ੍ਰਾਫ ਦਿੱਤਾ ਗਿਆ, ਠੀਕ ਹੈ, ਇੱਦਾਂ ਤੁਹਾਨੂੰ ਫਿਗਰ ਦੇ ਦਿੱਤੀ ਜਾਣੀ ਉੱਥੇ ਸਾਹਮਣੇ, ਤੇ ਬਾਅਦ ਵਿੱਚ ਕਹਿਣਾ
ਆ ਫਿਗਰ ਜਿਹੜੀ ਦਿੱਤੀ ਗਈ ਹੈ ਇਹਦੇ ਵਿੱਚ ਦੇਖੋ ਕਿ ਇਹਦੇ ਵਿੱਚ ਜ਼ੀਰੋ ਆਫ ਅ ਪੋਲੀਨੋਮੀਅਲ ਕਿੰਨੇ ਹੈ ਤੁਹਾਡੇ ਤੋਂ ਇੱਥੇ ਆਪਾਂ ਸਿੱਧਾ ਹੀ ਦੇਖ ਕੇ ਪਤਾ ਲਗਾ ਸਕਦੇ ਜ਼ੀਰੋ ਆਫ ਅ ਪੋਲੀਨੋਮੀਅਲ ਕਿੰਨੇ ਹੋਣਗੇ 1 ਇਹ ਫਿਗਰ ਕਿੰਨੀ ਵਾਰੀ ਟੱਚ ਕਰਦੀ ਪਈ ਐਕਸ ਐਕਸਿਸ ਤੇ ਆਈ ਐਮ ਨਾਟ ਟਾਕਿੰਗ ਅਬਾਊਟ ਦੀ ਵਾਈ ਐਕਸਿਸ ਆ ਵਾਈ ਐਕਸਿਸ ਨੂੰ ਵੀ ਇਹਨੇ ਟੱਚ ਕੀਤਾ ਆਪਾਂ ਵਾਈ ਐਕਸਿਸ ਨਹੀਂ ਕਾਊਂਟ ਕਰਨਾ ਇਹਦੇ ਵਿੱਚ ਆਪਾਂ ਕੱਲਾ ਐਕਸ ਐਕਸਿਸ ਹੀ ਕਾਊਂਟ ਕਰਨਾ ਐਕਸ ਐਕਸਿਸ ਤੇ ਕਿਹੜਾ a ਪੁਆਇੰਟ ਤੇ e ਡੈਸ਼ ਪੁਆਇੰਟ ਦੋ ਵਾਰੀ ਟੱਚ ਕੀਤਾ ਇਹਦਾ ਜ਼ੀਰੋ ਆਫ ਅ ਪੋਲੀਨੋਮੀਅਲ ਕਿੰਨੇ ਹੋਣਗੇ 2 ਜ਼ੀਰੋਜ਼ ਆਣਗੀਆਂ 2 ਜ਼ੀਰੋ ਆ ਗਈਆਂ ਇਹਦੇ ਵਿੱਚ ਵੀ ਦੇਖੋ ਇੱਥੇ ਇੱਕ ਵਾਰੀ ਟੱਚ ਕੀਤਾ ਐਕਸ ਐਕਸਿਸ ਨੂੰ ਇੱਕ ਇੱਥੇ ਵਾਰੀ ਟੱਚ ਕੀਤਾ ਤੇ ਇੱਥੇ ਕਿੰਨੇ ਆ ਗਏ ਉਤੋਂ 2 ਜ਼ੀਰੋਜ਼ ਆ ਗਏ ਕੁਆਡਰੇਟਿਕ ਪੋਲੀਨੋਮੀਅਲ ਦੇ ਠੀਕ ਹੈ ਸਮਝ ਆ ਗਿਆ ਤੁਹਾਨੂੰ ਇਦਾਂ ਹੀ ਆਪਾਂ ਅੱਗੇ ਦੇਖਦੇ ਹਾਂ ਅੱਗੇ ਦੇਖੋ ਆ ਇਦਾਂ ਫਿਗਰ ਬਣ ਜਾਵੇ ਅਗਰ ਪੈਰਾਬੋਲਾ ਆਪਣੇ ਤੋਂ ਇਦਾਂ ਬਣਦਾ ਪਿਆ ਕੋ ਠੀਕ ਹੈ ਉੱਥੇ ਦੇ ਉੱਪਰ ਆਪਾਂ ਦੇਖਿਆ ਕਿ ਪੈਰਾਬੋਲਾ ਆਪਣੇ ਤੋਂ 2 ਵਾਰੀ ਟੱਚ ਕਰਦਾ ਪਿਆ ਸੀ ਇਹਦੇ ਵਿੱਚ ਪੈਰਾਬੋਲਾ ਜਿਹੜਾ ਆਪਾਂ ਬਣਿਆ ਉਹ 1 ਵਾਰੀ ਟੱਚ ਕਰਦਾ ਪਿਆ 1 ਵਾਰੀ ਟੱਚ ਕਰਨ ਨਾਲ ਕੀ ਹੋਇਆ ਇੱਕ ਵਾਰੀ ਟੱਚ ਕੀਤਾ ਮੀਨਸ ਇਹਦਾ ਜ਼ੀਰੋ ਆਫ ਅ ਪੋਲੀਨੋਮੀਅਲ ਕਿੰਨਾ ਹੋਊਗਾ ਇੱਕ ਹੀ ਹੋਊਗਾ ਤੁਹਾਡੇ ਕੋਲ ਜ਼ੀਰੋ ਆਫ ਅ ਪੋਲੀਨੋਮ ਦਾ x ਕੋਆਰਡੀਨੇਟ a ਇਜ਼ ਦਾ ਓਨਲੀ ਜ਼ੀਰੋ ਫॉर ਦਾ ਕੁਆਡਰੇਟਿਕ ਪੋਲੀਨੋਮੀਅਲ ਓਨਲੀ ਜ਼ੀਰੋ ਇੱਕ ਹੀ ਬਣਿਆ ਇਹਦੇ ਵਿੱਚ ਠੀਕ ਹੈ ਕਿਉਂਕਿ ਜਿਹੜੀ ਫਿਗਰ ਸੀ ਉਹਨੇ x ਐਕਸਿਸ ਨੂੰ ਇੱਕ ਵਾਰੀ ਹੀ ਟੱਚ ਕੀਤਾ ਇਸ ਕਰਕੇ ਆਪਣੇ ਤੋਂ ਜ਼ੀਰੋ ਆਫ ਅ ਪੋਲੀਨੋਮੀਅਲ ਇੱਕ ਹੀ ਬਣਿਆ ਅੱਗੇ ਇਕੁਏਸ਼ਨ ਤੇ ਚੱਲਦੇ ਹਾਂ ਹੁਣ ਪੈਰਾਬੋਲਾ ਜਦੋਂ ਆਪਣੇ ਤੋਂ ਬਣ ਜਾਵੇ ਕਿ ਟੱਚ ਹੀ ਨਾ ਕਰਕੇ ਜਾਵੇ ਐਕਸ ਐਕਸਿਸ ਨੂੰ ਤੇ ਆਫ ਕੋਰਸ ਉਹਦਾ ਜ਼ੀਰੋ ਆਫ ਅ ਪੋਲੀਨੋਮੀਅਲ ਕੀ ਹੋਣਾ ਕੋਈ ਵੀ ਨਹੀਂ ਹੋਣਾ ਉੱਥੇ ਜ਼ੀਰੋ ਆਫ ਅ ਪੋਲੀਨੋਮੀਅਲ ਲਾਈ ਹੀ ਨਹੀਂ ਕਰਨਾ ਉਹ ਜਿਹੜੀ ਇਕੁਏਸ਼ਨ ਹੋਊਗੀ ਉੱਤੇ ਆਪਣੇ ਤੋਂ ਜ਼ੀਰੋ ਆਫ ਅ ਪੋਲੀਨੋਮੀਅਲ ਐਗਜ਼ਿਸਟ ਹੀ ਨਹੀਂ ਕਰਨਾ ਸੋ ਦਾ ਕੁਆਡਰੇਟਿਕ ਪੋਲੀਨੋਮੀਅਲ ax² bx c ਹੈਜ਼ ਨੋ ਜ਼ੀਰੋ ਇਨ ਦਿਸ ਕੇਸ ਇਹਦੇ ਵਿੱਚ ਕੋਈ ਵੀ ਜ਼ੀਰੋ ਨਹੀਂ ਹੋਣੀ ਜ਼ੀਰੋ ਆਫ ਅ ਪੋਲੀਨੋਮੀਅਲ ਇੱਥੇ ਐਗਜ਼ਿਸਟ ਹੀ ਨਹੀਂ ਕਰਦੀ ਹੁਣ ਹੋਰ ਆਪਾਂ ਥੋੜਾ ਡੀਪ ਦੇ ਵਿੱਚ ਜਾਂਦੇ ਜਿੱਦਾਂ ਫਿਗਰ ਆ ਤੁਹਾਡੇ ਤੋਂ ਬਣ ਗਈ ਕੋਈ ਇਕੁਏਸ਼ਨ ਦਿੱਤੀ ਗਈ ਸੀ ਤੁਹਾਨੂੰ ਆ ਦੇਖੋ ਇਕੁਏਸ਼ਨ ਕੀ ਹੈ ਆਪਣੇ ਤੋਂ ਹੋਰ ਜ਼ੂਮ ਕਰ ਲੈਨੇ ਆਪਾਂ ਜਸਟ ਅ ਸੈਕਿੰਡ ਹੁਣ ਦੇਖੋ ਇੱਥੇ ਕੀ ਆਪਣੇ ਤੋਂ x x³ - 4x ਇਹ ਆਪਣੇ ਤੋਂ ਇਕੁਏਸ਼ਨ ਹੈ y x³ - 4x ਇਹ ਆਪਣੇ ਤੋਂ ਇਕੁਏਸ਼ਨ ਹੈ ਇਹਦੇ ਵਿੱਚ ਆਪਾਂ ਡਿਫਰੈਂਟ ਵੈਲਿਊਜ਼ ਪੁੱਟ ਕਰ ਲਈਆਂ x ਦੀ ਵੈਲਿਊ -2 ਤੋਂ ਸਟਾਰਟ ਕਰਕੇ ਲੈਟ ਸਪੋਜ਼ 4 ਤੱਕ ਜਿੱਦਾਂ ਪਿੱਛੇ ਆਪਾਂ ਕਿੰਨੀਆਂ 7 to 8 ਵੈਲਿਊਜ਼ ਪੁੱਟ ਕਰ ਲਈਆਂ ਤੇ ਆਪਣੇ ਤੋਂ ਬਾਅਦ ਵਿੱਚ ਪੁਆਇੰਟਸ ਨੂੰ ਮੈਂਸ਼ਨ ਕਰ ਲਿਆ ਪੁਆਇੰਟਸ ਮੈਂਸ਼ਨ ਕਰਕੇ ਤੇ ਆਪਾਂ ਫਿਗਰ ਬਣਾ ਲਈ ਸਾਰਿਆਂ ਨੂੰ ਜੁਆਇਨ ਕਰ ਲਿਆ ਜਿੱਦਾਂ ਫਿਗਰ ਆਪਣੇ ਪੁਆਇੰਟਸ ਜੁੜਦੇ ਪਏ ਸੀ ਉਹਨਾਂ ਨੂੰ ਜੋੜ ਲਿਆ ਤੇ ਆਪਣੇ ਤੋਂ ਕੁਛ ਇਦਾਂ ਦੀ ਫਿਗਰ ਬਣ ਗਈ ਉੱਥੇ ਜਦੋਂ ਆਪਾਂ ਫਿਗਰ ਦੀ ਫਿਗਰ ਬਣਾਈ ਉੱਥੇ ਤੇ ਆਪਣੇ ਤੋਂ ਕਿੰਨੀ ਵਾਰੀ ਟੱਚ ਕੀਤਾ ਇਹਨੇ 1 2 and 3 times touch ਕੀਤਾ ਇਹਨੇ x axis ਨੂੰ ਮਤਲਬ ਇੱਥੇ ਹੈ meets the x axis in only 3 these points their coordinates are the only zeros of a polynomial 3 ਵਾਰੀ ਟੱਚ ਕੀਤਾ ਉਹਨੇ ਤੇ 3 ਵਾਰੀ ਟੱਚ ਕਰਨ ਤੇ 3 zeros of a polynomial ਆਪਣੇ ਤੋਂ ਐਗਜ਼ਿਸਟ ਕਰਦੀ ਇਸ ਇਕੁਏਸ਼ਨ ਲਈ ਠੀਕ ਹੈ ਇਦਾਂ ਹੀ ਤੁਸੀਂ ਬਾਕੀ ਵੀ ਫਾਈਂਡ ਆਊਟ ਕਰ ਲੈਣ ਤੁਹਾਨੂੰ ਫਿਗਰ ਦੇਣੀ ਉਹਦੇ ਵਿੱਚ ਦੇਖਣਾ ਤੁਸੀਂ ਕਿ x axis ਨੂੰ ਉਹ ਫਿਗਰ ਹੈ ਜਿਹੜੀ ਕਿੰਨੀ ਵਾਰੀ ਟੱਚ ਕਰਦੀ ਪਈ ਹੈ ਠੀਕ ਹੈ x axis ਨੂੰ ਫਿਗਰ ਜਿਹੜੀ ਹੈ ਕਿੰਨੀ ਵਾਰੀ ਟੱਚ ਕਰਦੀ ਪਈ that is ਉਹਨੂੰ ਤੁਸੀਂ ਦੇਖ ਕੇ ਜ਼ੀਰੋ ਆਫ ਅ ਪੋਲੀਨੋਮੀਅਲ ਫਾਈਂਡ ਆਊਟ ਕਰ ਦੇਣਾ ਇਹਦੇ ਵਿੱਚ ਦੇਖਦੇ ਇਹਦੇ ਵਿੱਚ ਤੁਹਾਡੇ ਤੋਂ ਇੱਕ ਹੀ ਆਊਗਾ ਕਿਉਂਕਿ ਇੱਕ ਵਾਰੀ ਹੀ ਟੱਚ ਕੀਤਾ ਆ ਦੇਖੋ ਥੋੜਾ ਜਿਹਾ ਬੈਂਡ ਪੈ ਗਿਆ ਸੈਕਿੰਡ ਗ੍ਰਾਫ ਦੇ ਵਿੱਚ ਬੈਂਡ ਪੈਣ ਨਾਲ ਕੀ ਹੋਇਆ 2 ਵਾਰੀ ਟੱਚ ਕਰ ਗਿਆ ਬਟ ਇਹਦੇ ਵਿੱਚ ਕੀ ਹੈ ਇੱਕ ਵਾਰੀ ਹੀ ਟੱਚ ਕਰੂਗਾ ਠੀਕ ਹੈ ਇਦਾਂ ਦੇਖੋ ਅੱਜ ਦਾ ਤੁਹਾਨੂੰ ਐਗਜ਼ਾਮਪਲ ਦਿੱਤਾ ਹੋਇਆ ਆ ਦੇਖੋ ਕੁਐਸਚਨ ਇਦਾਂ ਹੋਣਾ ਤੁਹਾਨੂੰ ਪੇਪਰ ਦੇ ਵਿੱਚ ਲੁੱਕ ਐਟ ਦੀ ਗ੍ਰਾਫ ਕੁਐਸਚਨ ਦਿੱਤਾ ਲੁੱਕ ਐਟ ਦੀ ਗ੍ਰਾਫ ਫਿਗਰ 2.9 ਗਿਵਨ ਦਾ each is the graph y is equals to px where px is a polynomial for each of the graphs find the number of zeros ਇਹਦੇ ਵਿੱਚ number of zeros ਆਪਾਂ find out ਕਰਨੀ ਹੈ ਜਿੱਦਾਂ ਦੇਖੋ ਫਰਸਟ ਇਕੁਏਸ਼ਨ ਦੇ ਵਿੱਚ ਕਿੰਨੀ ਵਾਰੀ x ਐਕਸਿਸ ਨੂੰ ਟੱਚ ਕਰਦੀ ਪਈ 1 that's it ਇਹਦੀ number of zeros ਕੀ ਆਇਆ ਨਾ 1 ਇਹਦੇ ਵਿੱਚ ਦੇਖਦੇ ਹਾਂ 1 and 2 ਇਹਦੇ ਵਿੱਚ number of zeros ਕਿੰਨੇ ਆਏ ਨੇ 2 ਕਿਉਂਕਿ ਉਹਦਾ ਰੀਜ਼ਨ ਵੀ ਦੇਣਾ ਪੈਣਾ ਬਿਕੋਜ਼ ਦੇਖੋ ਇੱਥੇ ਲਿਖਿਆ ਹੋਣਾ ਥੱਲੇ ਮੈਂ ਅੱਗੇ ਆ ਕੇ ਰੀਡ ਆਊਟ ਕਰ ਲੈਣੇ ਇਹਨਾਂ ਨੂੰ ਆ ਦੇਖੋ the number of the zeros is 1 ਪਹਿਲੇ ਦੇ ਵਿੱਚ ਆਪਾਂ 1 ਕਿਹਾ as the graph intersects the x axis ਜਿਹੜਾ ਗ੍ਰਾਫ ਸੀ ਉਹ ਇੰਟਰਸੈਕਟ ਕਰਦਾ ਪਿਆ x axis ਨੂੰ at only 1 point ਠੀਕ ਹੈ ਇੱਕ ਹੀ ਪੁਆਇੰਟ ਦੇ ਉੱਪਰ ਕਰਦਾ ਪਿਆ ਇਦਾਂ ਹੀ the number of zeros 2 second figure the number of zeros 2 as the graph intersects the x axis at 2 points ਦੋ ਵਾਰੀ ਟੱਚ ਕਰਦਾ ਪਿਆ ਇਦਾਂ ਹੀ ਇਹਦੇ ਵਿੱਚ ਦੇਖਦੇ 1 2 and 3 ਇਹਦੇ ਵਿੱਚ 3 ਕਰਦਾ ਪਿਆ ਦੇਖੋ ਇਹਦੇ ਵਿੱਚ ਕਿੰਨੀ ਵਾਰ ਕਰਦਾ 1 ਨੈਕਸਟ ਟਾਈਮ 1 ਹੋਊਗਾ ਇਹਦੇ ਵਿੱਚ ਵੀ 1 2 3 and 4 ਇਹਦੇ ਵਿੱਚ 4 ਠੀਕ ਹੈ ਇਦਾਂ ਹੀ ਤੁਸੀਂ ਬਾਕੀ ਵੀ ਫਾਈਂਡ ਆਊਟ ਕਰ ਲੈਣੇ ਇਦਾਂ ਦਾ ਕੁਐਸਚਨ ਮੈਂ ਤੁਹਾਡੇ ਅਸਾਈਨਮੈਂਟ ਦੇ ਵਿੱਚ ਐਡ ਕਰ ਦੂੰਗਾ ਕਾਫੀ ਇੰਪੋਰਟੈਂਟ ਕੁਐਸਚਨ ਕਹਿ ਸਕਦੇ ਆਪਾਂ ਕਿਉਂਕਿ ਇੱਕ ਨੰਬਰ ਦਾ ਕੁਐਸਚਨ ਬਣ ਜਾਣਾ ਕਿ ਸਿੰਪਲ ਇੱਕ ਗ੍ਰਾਫ ਦਿੱਤਾ ਉਹ ਤੋਂ ਕਹਿ ਦੇਣਾ ਕਿ ਨੰਬਰ ਆਫ ਜ਼ੀਰੋਜ਼ ਆਫ ਅ ਪੋਲੀਨੋਮੀਅਲ ਫਾਈਂਡ ਆਊਟ ਕਰੋ ਵਿਦਆਊਟ ਐਨੀ ਕੈਲਕੂਲੇਸ਼ਨ ਸਿੰਪਲ ਗ੍ਰਾਫ ਨੂੰ ਦੇਖ ਕੇ ਠੀਕ ਹੈ ਤੁਸੀਂ ਉੱਥੋਂ ਫਾਈਂਡ ਆਊਟ ਕਰਨਾ ਓਕੇ ਦੈਟਸ ਇਨਫ ਫॉर ਟੁਡੇ ਇੱਥੇ ਐਕਸਰਸਾਈਜ਼ ਵੀ ਖਤਮ ਹੁੰਦੀ ਇੱਕ ਓਕੇ ਥੈਂਕ ਯੂ